ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਮੈਂ ਇੱਧਰ ਜੱਲੂਪੁਰ ਨੂੰ ਜਾਣਾ ਹੈ ਤੇ ਅਸੀਂ ਮੋੜ ਕੱਟਣ ਦੇ ਲਈ ਇੰਡੀਕੇਟਰ ਦਿੱਤਾ ਤੇ ਅਸੀਂ ਮੋੜ ਕੱਟਣ ਲੱਗੇ। ਉਹ ਟਰੱਕ ਵਾਲਾ ਪਤਾ ਨਹੀਂ ਪਿੱਛੋਂ ਕਿੱਦਾਂ ਉਹ ਕਾਫੀ ਦੂਰ ਹੀ ਸਾਡੇ ਤੋਂ ਤੇ ਅਸੀਂ ਤਾਂ ਹੀ ਮੋੜ ਕੱਟਣ ਲੱਗੇ। ਤੇ ਪਤਾ ਨਹੀਂ ਕੀ ਉਹਨੂੰ ਜਾਂ ਖਾਧਾ ਪੀਤਾ ਜਾਂ ਕੀ ਕੀਤਾ ਤੇ ਉਹਨੇ ਲਿਆ ਕੇ ਤੇ ਯਕਦਮ ਉੱਤੇ ਚਾੜ੍ਹਤੇ ਸਾਡੇ ਟਰੱਕ ਤੇ ਜਾ ਆਲ ਸਾਈਡ ਮੈਂ ਇੱਧਰ ਜੱਲੂਪੁਰ ਨੂੰ ਜਾਣਾ ਹੈ ਤੇ ਅਸੀਂ ਮੋੜ ਕੱਟਣ ਦੇ ਲਈ ਇੰਡੀਕੇਟਰ ਦਿੱਤਾ ਤੇ ਅਸੀਂ ਮੋੜ ਕੱਟਣ ਲੱਗੇ। ਉਹ ਟਰੱਕ ਵਾਲਾ ਪਤਾ ਨਹੀਂ ਪਿੱਛੋਂ ਕਿੱਦਾਂ ਉਹ ਕਾਫੀ ਦੂਰ ਹੀ ਸਾਡੇ ਤੋਂ ਤੇ ਅਸੀਂ ਤਾਂ ਹੀ ਮੋੜ ਕੱਟਣ ਲੱਗੇ। ਤੇ ਪਤਾ ਨਹੀਂ ਕੀ ਉਹਨੂੰ ਜਾਂ ਖਾਧਾ ਪੀਤਾ ਜਾਂ ਕੀ ਕੀਤਾ ਤੇ ਉਹਨੇ ਲਿਆ ਕੇ ਤੇ ਯਕਦਮ ਉੱਤੇ ਚਾੜ੍ਹਤੇ ਸਾਡੇ ਟਰੱਕ ਤੇ। ਕਿੱਧਰਲੀ ਸਾਈਡ ਤੇ ਜਾ ਰਹੇ ਸੀ ਅਸੀਂ? ਮਤਲਬ ਪਿੱਛੋਂ ਖਲਚੀਆਂ ਤੋਂ ਆ ਰਹੇ ਸੀ ਤੇ ਆ ਇੱਧਰ ਰੋਡ ਕ੍ਰੋਸ ਕਰਕੇ ਆ ਕਾਟਿਆ ਜਿਹੜਾ ਅਸੀਂ ਇੱਧਰ ਲਾਗੇ ਪਿੰਡ ਹੈ ਜੱਲੂਪੁਰ, ਉੱਥੇ ਜਾਣਾ ਹੈ। ਅੱਛਾ ਜੀ। ਤੇ ਉਹ ਵੀ ਪਿੱਛੋਂ ਆਉਣ ਡਿਆ ਹੈ ਤੇ ਅਸੀਂ ਇੰਡੀਕੇਟਰ ਦਿੱਤਾ ਉੱਧਰ ਨੂੰ ਮੁੜਨ ਦੇ ਲਈ। ਤੁਹਾਡਾ ਪਿੰਡ? ਮੇਰਾ ਪਿੰਡ ਨਸ਼ਹਿਰਾ ਮੱਝਾ ਸਿੰਘ ਬਟਾਲਾ, ਗੁਰਦਾਸਪੁਰ ਡਿਸਟ੍ਰਿਕਟ। ਹੁਣ ਇਸ ਟਾਈਮ ਜੋ ਤੁਹਾਡਾ ਐਕਸੀਡੈਂਟ ਹੋਇਆ ਸ਼ਾਸਨ ਕੀ ਹੈ? ਸਾਫ਼ ਹੀ ਚਾਹੀਦਾ ਜੀ, ਉਹਦੇ ਤੇ ਜੋ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਗੱਡੀ ਦਾ ਵੇਖ ਲਓ ਕਿੰਨਾ ਕਸੂਰਵਾਰ ਹੈ ਜੋ ਟਰੱਕ ਵਾਲਾ ਸੀਗਾ। ਸਾਰਾ ਕਸੂਰ ਹੀ ਉਹਦਾ ਹੀ। ਅਸੀਂ ਤੇ ਇੰਡੀਕੇਟਰ ਲਾ ਕੇ ਅਸੀਂ ਤੇ ਆਪਣੀ ਸਾਈਡ ਤੇ, ਅਸੀਂ ਹੈ ਵੀ ਉੱਧਰਲੀ ਸਾਈਡ ਤੇ ਹਾਂ। ਅਸੀਂ ਜਿਹੜਾ ਕੱਟ ਬਣਿਆ ਅਸੀਂ ਉੱਧਰ ਨੂੰ ਮੁੜਨ ਦੇ ਲਈ ਉੱਥੇ ਖੜੇ ਹਾਂ ਤੇ ਉਹ ਪਿੱਛੋਂ ਆਉਣ ਡਿਆ ਸੀ। ਉਹਨੇ ਵੇਖਿਆ ਨਹੀਂ, ਉਹਨੇ ਲਿਆ ਕੇ ਤੁਹਾਡੇ ਕੋਈ ਇਸ ਤਰ੍ਹਾਂ ਦੀ ਇੰਜਣ ਜਾਂ ਕੋਈ ਇਸ ਤਰ੍ਹਾਂ ਜ਼ਖਮ ਨਹੀਂ ਹੋਇਆ ਕੋਈ? ਸਾਡੇ ਬਾਬੇ ਦੀ ਵਜ੍ਹਾ ਨਾਲ ਸਾਰਾ ਬਚਾਅ ਹੋ ਗਿਆ। ਥੋੜ੍ਹੀਆਂ ਬਹੁਤੀਆਂ ਗੁੱਜੀਆਂ ਮਾਰੀਆਂ। ਗੱਡੀ ਵਿੱਚ ਕੁੱਲ ਕਿੰਨੇ ਜਣੇ? ਕੁੱਲ 3 ਜਣੇ ਸਾਰੇ ਐਨ ਪੂਰੇ। ਚਲੋ ਮਾਰਾਂ ਦੇ ਬੱਚੇ ਸੀ ਕਿਵੇਂ ਪਿੱਛੇ ਆ ਸਰ ਕੀ ਮਸਲਾ ਹੈ? ਇਹਦੀ ਫੋਨ ਆਇਆ ਸੀ ਐਕਸੀਡੈਂਟ ਹੋਇਆ, ਗੱਡੀ ਦਾ ਟਿੱਪਰ ਵੱਜ ਗਿਆ ਵਾ। ਅੱਛਾ ਜੀ। ਤੇ ਅਸੀਂ ਮੌਕੇ ਤੇ ਪਹੁੰਚੇ ਆ। ਚਲੋ ਦੋਵੇਂ ਸੇਫ ਆ, ਗੱਡੀ ਵਾਲੇ। ਗੱਡੀ ਦਾ ਕਾਫੀ ਨੁਕਸਾਨ ਹੋਇਆ ਵਾ ਤੇ ਬਾਕੀ ਅਸੀਂ ਟਿੱਪਰ ਉੱਥੇ ਥਾਣੇ ਲੈ ਗਏ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਦੇ ਕਾਰਵਾਈ। ਤੇ ਕਸੂਰਵਾਰ ਕਿਹੜਾ ਜੀ? ਕਸੂਰਵਾਰ ਤੇ ਹੁਣ ਮੌਕੇ ਤੇ ਦੋਵਾਂ ਜਦੋਂ ਇਕੱਠੇ ਹੋਣਗੇ ਫਿਰ ਪਤਾ ਲੱਗਿਆ ਕਸੂਰਵਾਰ ਕਿਹੜਾ। ਟਿੱਪਰ ਵੈਸੇ ਪਿੱਛੋਂ ਵੱਜਾ। ਠੀਕ ਹੈ। Please subscribe our channel for more updates. You can follow us Twitter and Facebook. ਕਾਲੇ ਇਲਮ ਅਤੇ ਰੂਹਾਨੀ ਇਲਮ ਦੇ ਮਾਹਿਰ ਬਾਬਾ ਰਹਿਮਤ ਖਾਨ 2 ਘੰਟੇ 'ਚ ਘਰ ਬੈਠੇ ਸਮਾਧਾਨ। ਵਸ਼ੀਕਰਨ ਕਰਨਾ ਜਾਂ ਤੋੜਨਾ, ਪਿਆਰ ਵਿੱਚ ਧੋਖਾ, ਲਵ ਮੈਰਿਜ, ਪਤੀ ਪਤਨੀ ਵਿੱਚ ਅਣਬਣ, ਸੌਤਨ ਦੁਸ਼ਮਣ ਦਾ ਨਾਸ਼ ਅਤੇ ਲਾਟਰੀ ਨੰਬਰ ਦੇ ਮਾਹਿਰ ਬਾਬਾ ਰਹਿਮਤ ਖਾਨ। ਧੋਖਾ ਖਾਦੇ ਲੋਕ ਸਾਨੂੰ ਇੱਕ ਵਾਰ ਫੋਨ ਜ਼ਰੂਰ ਕਰੋ ਸੰਪਰਕ 70 349 98 81।